ਭੈਣ ਵਾਸਤੇ ਕਲੈਪ ਕਰੋ ਲੈ ਰਖ ਬਣਾਂਗੀ ਤੇਰੀ ਰਨ ਗੁਜਰਾ ਇਹ ਮੇਰੀ ਭੈਣ ਹੈ ਜੀ ਇਹ ਦੱਸ ਨਾ ਸਾਨੂੰ ਪਤਾ ਲੱਗ ਗਿਆ ਭਾਈ ਜਾਨ ਇਹ ਨਹੀਂ ਹਟਦੀਆਂ ਭਾਈ ਜਾਨ ਵੀ ਤੇਰੇ ਕੋਲ ਹੀ ਖਲੋਤਾ ਵਾ ਮਰ ਗਿਆ ਉਹ ਬਕਵਾਸ ਨਾ ਕਰ ਭਾਈ ਜਾਨ ਕੋਈ ਗੱਲ ਆ ਕਰਨ ਵਾਲੀ ਭਾਈ ਜਾਨ ਹੈ ਇਧਰ ਨੂੰ ਵੀ ਪਰੇਸ਼ਾਨ ਨਾ ਹੋ ਉਹ ਅਸਲ ਭਾਈ ਜਾਨ ਆ ਦੂਜਾ ਭਾਈ ਜਾਨ ਆ ਹਾਂ ਦੂਜਾ ਭਾਈ ਜਾਨ ਹਾਂ ਭਾਈ ਜਾਨ ਓਏ ਪਰੇਸ਼ਾਨ ਨਾ ਹੋ ਭਾਈ ਆ ਮੈਨੂੰ ਉਦੋਂ ਦੇ ਖਲੋਤੇ ਸਤਾਈ ਜਾਨ ਕਿਉਂ ਭਾਈ ਜਾਨ ਤੇ ਤੈਨੂੰ ਉਧਰ ਕੌਣ ਲਵਾਈ ਜਾ ਮੇਰੀ ਗੱਲ ਸੁਣੋ ਤੁਸੀਂ ਪਕਾਇਆ ਕੀ ਆ ਸੁੱਤੇ ਪਏ ਦੇ ਹੱਥ ਮੈਂ ਫੜਾ ਜਾ ਅੱਜ ਮੇਰਾ ਸਾਲਾ ਜਿੰਦਾ ਹੁੰਦਾ ਹਾਂ ਪਿਆਰ ਲੈ ਐਤ ਕੋ ਗਏ ਹੋਗੇ ਇਹ ਕਿਹੜੀ ਗੱਲ ਅੱਛਾ ਇਹ ਪੁੱਛੋ ਆਪਣੀ ਭੈਣ ਨੂੰ ਪਕਾਇਆ ਕੀ ਆ ਇਹ ਪੁੱਛੋ ਮੈਂ ਅੱਜ ਪਕਾਈ ਹੈ ਭਾਈ ਇਹਨੇ ਲੱਗਦਾ ਕੁਝ ਵੀ ਨਹੀਂ ਪਕਾਇਆ ਕਿਉਂਕਿ ਭਾਂਡੇ ਤਾਂ ਮੂੰਹ ਤੇ ਮਾਰੇ ਇਹਨੇ ਕੋਈ ਸ਼ਾਇਦ ਪਕਾਈ ਨਹੀਂ ਮੈਨੂੰ ਨਹੀਂ ਲੱਗਦਾ ਕੋਈ ਪਕਾਈ ਹੋਗੀ ਨਹੀਂ ਮੈਂ ਅੱਜ ਪਕਾਏ ਮੱਛੀ ਆਏ ਆਏ ਮੱਛੀ ਪਕਾਈ ਹੈ ਮੱਛੀ ਪਕਾਈ ਅੱਜ ਇਹਦੀ ਭੈਣ ਨੇ ਮੱਛੀ ਪਕਾਈ ਆ ਅੱਜ ਸਾਰੇ ਮੱਲੇ ਦਾ ਬੰਦਾ ਸੌਣ ਕੋਈ ਨਹੀਂ ਦੇਣਾ ਆਪਾਂ ਮੈਂ ਮੱਛੀ ਪਕਾਈ ਹੈ ਇੰਨੀ ਮਜ਼ੇਦਾਰ ਆਪਾਂ ਦਰਵਾਜ਼ੇ ਖੜਕਾ ਕੇ ਪੁੱਛਣਾ ਮੱਛੀ ਖਾਧੀ ਹੈ ਕਿ ਨਹੀਂ ਖਾਧੀ ਐਨੀ ਮਜ਼ੇਦਾਰ ਮੱਛੀ ਪਕਾਈ ਹੈ ਐਂਡ ਮਸਾਲਾ ਬਣਾਇਆ ਮੱਛੀ ਰੱਖੀ ਹੱਥ ਤੇ ਮਸਾਲਾ ਪਾਇਆ ਮੱਛੀ ਧੋਤੇ ਉਹਨੂੰ ਫਿਰ ਐਨੇ ਨੇ ਮਲਿਆ ਉਹ ਬਸ ਕਰਦੇ ਓਏ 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 ਰਖੇ ਦੀ ਭੈਣ ਦੀ ਮਲਾਈ ਦੇਖੋ ਮਲਾਈ ਰਖੇ ਨੂੰ ਮੱਛੀ ਨੂੰ ਮਲਾਈ ਕਰ ਰਹੀ ਮੱਛੀ ਨੂੰ ਜਦੋਂ ਮੈਂ ਮਲਿਆ ਤੇ ਝੱਗ ਨਿਕਲਣ ਲੱਗਾ ਮੇਰੀ ਗੱਲ ਸੁਣੋ ਮੱਛੀ ਮਲੀ ਆ ਉਹਨੂੰ ਗੌਰ ਨਾਲ ਦੇਖਿਆ ਸੀ ਉਹ ਫਿਰ ਮੱਛੀ ਨਹੀਂ ਹੋਣੀ ਉਹ ਡੰਬਰ ਹੋਣਾ ਦੱਸ ਭੈਣ ਮੱਛੀ ਇੰਜ ਮਲਦੀ ਆ ਭਰਾ ਇੰਜ ਮਲਦਾ ਵਾ ਜਿਹੜਾ ਮੇਰੀ ਭੈਣ ਨੇ ਕਰੇਲੇ ਗੋਸ਼ਟ ਪਕਾਏ ਆ ਨਾ ਮੈਂ ਤੈਨੂੰ ਕੀ ਦੱਸਾਂ ਮੱਛੀ ਪਕਾਈ ਤੇਰੀ ਭੈਣ ਨੇ ਅੰਦਰ ਬਹਿ ਕੇ ਖਾਣ ਵਾਲੀ ਆ ਭਾਜੀ ਨੱਠ ਕੇ ਉਹ ਰਖੇ ਦੀ ਐਡੀ ਕਮਾਈ ਹੁੰਦੀ ਉਹ ਚ ਮੱਛੀ ਪਕੇ ਆ ਮੱਛੀ ਪੱਕੀ ਜਾਂਦੀ ਆ ਸਵੇਰ ਦਾ ਗਿਆ ਆ ਫਿਰ ਲੋਕਾਂ ਪੁੱਛਦੇ ਆ ਵੀ ਉਹ ਤੁਹਾਡੀ ਭੈਣ ਨੂੰ ਉਹ ਕੀ ਗਗਲਾਈ ਉਹ ਜੀਆ ਸੁਫੀ ਉਹ ਜੀਆ ਸ਼ਹਿਜ਼ਾਦਿਆ ਉਹ ਬਰਫ ਵਾਲਾ ਫਟਾ ਹੀ ਆ ਮਾਂ ਉਹ ਜੀ ਉਹ ਮਾਂ ਤੁਹਾਡੀ ਭੈਣ ਅੱਜ ਨੇ ਆਪੇ ਓਏ ਆ ਕੀ ਹੋ ਰਿਹਾ ਅੱਜ ਉਹ ਸਾਰਾ ਦੁੱਧ ਭੈਣ ਨੂੰ ਹੀ ਪਿਆ ਤਾ ਜੀ ਉਹ ਕੀ ਬੱਬਰਾ ਤੁਹਾਡੇ ਨਾਲ ਮੇਰਾ ਵਿਆਹ ਹੋਣਾ ਜਨਾਬ ਤੁਹਾਡਾ ਮੇਰਾ ਵਿਆਹ ਜੀ ਜੀ ਤੁਹਾਡੇ ਨਾਲ ਮੇਰਾ ਜ਼ਾਕਾ ਲੂਜ਼ਾ ਮਜ਼ੇ ਜ਼ਿੰਦਗੀ ਦੇ ਆਏ ਤੁਹਾਡਾ ਮੇਰਾ ਵਿਆਹ ਹੋਣਾ ਜੀ ਜੀ ਵੇਖੋ ਤੁਹਾਡੇ ਨਾਲ ਮੈਂ ਵਿਆਹ ਤੇ ਕਰਨਾ ਵਾ ਪਰ ਤੁਸੀਂ ਮੈਨੂੰ ਕੋਈ ਤਕਲੀਫ ਨਾ ਦੇਣਾ ਹਾਂਜੀ ਕੋਈ ਵੀ ਤਕਲੀਫ ਨਾ ਦੇਣਾ ਫਿਰ ਇੰਜ ਕਰੋ ਭੈਣ ਨੂੰ ਨਾ ਉਮਰੇ ਤੇ ਭੇਜ ਦਿਓ ਆ 60,000 ਮੈਨੂੰ ਮੋੜ ਦਿਓ 1,40,000 ਦਾ ਪੈਕੇਜ ਆ ਅੱਜ ਕੱਲ੍ਹ ਮਾਰਚ ਦੇ ਐਂਡ ਤੇ ਖੁਰ ਰਹੇ ਨੇ ਹੈਂ ਓਏ ਉਹ ਕਹਿ ਰਹੀ ਆ ਵੀ ਹਾਂਡੀ ਪਕਾਈਏ ਤੁਹਾਨੂੰ ਪਸੰਦ ਨਾ ਆਵੇ ਤੇ ਮੈਨੂੰ ਤਕਲੀਫ ਨਾ ਦੇਣਾ ਮਾਰਨਾ ਨਾ ਨਹੀਂ ਕੋਈ ਤਕਲੀਫ ਨਹੀਂ ਜ਼ਿੰਦਗੀ ਮੈਂ ਤੈਨੂੰ ਖੁਸ਼ ਰੱਖਾਂਗਾ ਵੇਖੋ ਮੈਂ ਤੁਹਾਡੇ ਪੈਰ ਧੋ ਕੇ ਪੀਵਾਂਗੀ ਮੈਂ ਤੁਹਾਡੀ ਬਹੁਤ ਜ਼ਿਆਦਾ ਖਿਦਮਤ ਕਰਾਂਗੀ ਪਰ ਮੈਨੂੰ ਕੋਈ ਤਕਲੀਫ ਨਾ ਦੇਣਾ ਪਲੀਜ਼ ਭਾਜੀ ਅੱਛਾ ਜੀ ਕਿਉਂ ਤੇ ਤੁਸੀਂ ਬੂਆ ਬੰਦ ਕਰਕੇ ਆਉਣਾ ਸੀ ਘਰ ਦਾ ਜਨਾਬ ਤੁਹਾਨੂੰ ਇੱਥੇ ਵੀ ਫਿਕਰ ਪਈ ਝਾਤੀ ਪੈਂਦੀ ਹੋਣੀ ਆ ਯਾਰ ਤਕਲੀਫ ਨਾ ਦਿਓ ਯਾਰ ਉਹ ਕਹਿੰਦੀ ਬੇਗੋ ਕੋ ਗੁਸਤਾਖੀ ਹੋ ਜਵੇ ਤੇ ਮੈਨੂੰ ਤਕਲੀਫ ਨਹੀਂ ਦੇਣੀ ਮੈਨੂੰ ਮਾਰਨਾ ਨਹੀਂ ਅੱਛਾ ਅੱਛਾ ਨਹੀਂ ਨਹੀਂ ਕੋਈ ਐਸੀ ਗੱਲ ਨਹੀਂ ਕੋਈ ਵੀ ਤਕਲੀਫ ਨਹੀਂ ਦੇਣੀ ਥੋੜੀ ਜੀ ਵੀ ਨਹੀਂ ਦੇਣੀ ਬਸ ਕਿਸੇ ਗੰਦੀ ਨਸਲ ਦੀ ਹੈ ਮੈਂ ਟੀਪੂ ਸੁਲਤਾਨ ਦੀ ਲੜੀ ਚੋਂ ਆ ਮੈਂ ਨੇਦਾ ਮਾਰ ਦੇਣਾ ਤੇਰੇ ਜਾਂਦੇ ਇੱਥੇ ਤਕਲੀਫ ਨਹੀਂ ਦੇ ਹੁਣ ਤੈਨੂੰ ਤਕਲੀਫ ਦੇਣੀ ਆ ਲੈ ਮੈਂ ਲੈ ਕੇ ਚੱਲਾਂ ਨਹੀਂ ਮੈਂ ਛੱਡਣਾ ਨਹੀਂ ਹੁਣ ਮੈਂ ਤੁਹਾਨੂੰ ਦੱਸਾਂ ਇਹਨੂੰ ਹੁਣ ਮੈਂ ਤਕਲੀਫ
ਲੇਕਿਨ ਤੂੰ ਜੀ ਨਹੀਂ ਦੇ ਰਿਹਾ ਨਾ ਸੁਪਰ ਵਿਆਹ ਹੋ ਗਿਆ ਬਾਲ ਕਰਾਲਾ ਮੈਨੂੰ ਜਖਣੀ ਵਾਲਾ ਕੁੱਕੜ ਲੱਗਣ ਡਿਆ
ਵੇਖ ਜਾਓ ਤੁਹਾਡੀ ਮਿਹਰਬਾਨੀ ਕੋਈ ਮਾਰ ਦੇ ਜੀ ਜਿਹੜੀ ਸ਼ਾ ਵੇਚਣੀ ਆ ਉਹ ਤੇ ਮਾਮਾ ਇੱਕ ਵਾਰੀ ਕਪੜਾ ਨਹੀਂ ਮਾਰਿਆ ਚਲ ਜੀ ਮੈਂ ਸਿਰਫ ਚ ਆ ਗਿਆ ਚੱਲ ਨੀ ਚਦਰਾਣੀਏ ਅੱਜ ਤੇਰੀ ਮੈਂ ਕਿੱਲੀ ਲੈਣੀ ਆ ਚੱਲ ਚਦਰਾਣੀਏ ਕੋਲ ਜਾਣੀਏ ਆ ਗਿਆ ਮੈਂ ਆ ਮੈਂ ਸੁਣਿਆ ਮੈਂ ਆ ਗਿਆ ਮੇਰੇ ਕੁਲਿਆ ਮੈਂ ਆਉਣਾ ਬੱਲਾ ਕਾਲੀਆਂ ਕਾਲੀਆਂ ਮੇਰੇ ਓਏ ਆਂਦੇ ਜਲਦੀ ਕਰਾ ਦੇ ਉਹਨੇ ਬੱਲਾ ਗਾਇਬ ਕਰ ਦੇਣਾ ਆ ਜਾ ਜਲਦੀ ਕਰ ਆ ਗਿਆ ਆ ਗਿਆ ਮੇਰੇ ਸੋਹਣਿਆ ਮੇਰੇ ਪਾਰਿਆ ਮੈਂ ਕਿਤੇ ਬਹੁਤੀ ਦੇਰ ਰੁਕਣਾ ਮੇਰੇ ਕੁਲਿਆ ਮਾਣਿਆ